ਵੋਟਾਂ 'ਚ ਤੁਸੀਂ ਜਦੋਂ ਥਰਮਲ ਦੇ ਗੇਟ ਮੂਹਰੋਂ ਲੰਘਦੇ ਸੀ ਤੁਸੀਂ ਕਹਿੰਦੇ ਸੀ ਕਿ ਬਈ ਮੇਰੀ ਅੱਖਾਂ ਤੋਂ ਅੱਥਰੂ ਨਿਕਲਦੇ ਆ कच्चे मुलाजम पक्के दो साल मैं हो गए बेनती है भाई बैठ जाओ कृपा करके बैठ जाओ बाल साहब पीछे खड़े ने लेकिन अज की सत श्रीकाल जी तुसी देख रहे हो अजीत टीवी ते मैं हां नायब सिंह सिद्धू जिथे कि चोणा का बिगल बज चुका है आते हर एक पार्टी वालों हर एक उम्मीदवार वालों अपना अपना चोण प्रचार शुरू कर दिता है पिंडा विच जाके महल्या महल्या विच जाके घर घर जाके हर एक उम्मीदवार अपना चोण प्रचार कर रहा है। इस तरह ही बठिंडा विच भी कांग्रेस पार्टी के उम्मीदवार वित्त मंत्री मनप्रीत सिंह बादल वालों भी अपना चोण प्रचार किया जा रहा सीगा अते उत्थे ही एक जिहड़ा कच्चा मुलाजम सीगा थर्मल च कच्चा मुलाजम सी उहदे वल्लों कुछ सवाल किए गए पर उन्हां दा सवाल का जवाब किस तरह का मिलिया ये आपां गल करांगे इन्हां नाल क्योंकि इन्हां वल्लों काफ़ी वादे किए गए सन अते वादे जिहड़े वो पूरे नहीं उतरे इस नूं लै के जनता विच गुस्सा हैगा वह गुस्सा जदों भी यह चोण प्रचार करन आउंदा है तां उत्थे फुटदा हैगा होर मंत्रियों के होर विधायकों के उम्मीदवारों के प्रोग्रामों से भी इस तरह के गुस्से ये पड़कते है क्योंकि गुस्सा जायज है इन्हों का क्योंकि कच्चे का कच्चे रह गए तो जिन्हें जड़े अपना बेरोजगार से वो बेरोजगार रह गए उन्होंने रुजगार नहीं मिले कच्चे काम है जोड़े वो पक्के नहीं होए इस तरह सूँ दिखा दिए कि जोड़े ये कच्चे काम है थर्मल कम करते सन इन वालों कल जोड़े सवाल किए गए थे वित्त मंत्री वो की सवाल सन उस बारे आप गल करते हैं। सत श्रीकाल भीर जी। श्रीकाल जी। की नाम भीर जी तुहाडा? राम लाल जी। कल तुसी वित्त मंत्री दे प्रोग्राम च गए सी उत्थे कुछ सवाल जवाब होए सी किस तरह दे सवाल सी क्यों सवाल होए? सर जी ये जायज सवाल सीगे ते सवाल ये सीगे कि भाई मान तुसी वोटां तों पहलां 5 साल पहलां तुसी वोटां तों वोटां मंगण आए सी तुसी सानूं कहा भाई जो साडी सरकार आ गई ते नाले पहलां थर्मल चलावांगे ते फिर कच्चे मुलाजम पक्के करांगे ते कल फिर किस तरह के सवाल हो किस तरह का सू जवाब मिले हो जवाब सवालों के? सर जी जवाब हूँ जवाबों का की हूँ जवाब तो दे नहीं सक रहे थे उन्होंने मैं धक्के तुक्के मार के पासे करता जी। सवाल ये सर जी कि भाई तुम 5 साल पहला कहा भाई ये जो साड़ी सरकार आ गई थर्मल चलावे उन्होंने जवाब ना मैं आख्या कि भाई जो तुम इतों लंघते कहा कि भी जो इतों थर्मल चो लंघते हो तो अखा चो अथरों निकलते तुम वर्ड बोले थे तो कहते ना मैं तो कहा ही नहीं मैं क्या वीडियो पई है जी। तो दूजा सवाल सीगा जिहड़े तुसी कच्चे काम हो पक्के करांगे वो नहीं किते कहिंदे करते पक्के मैं दस दो बई कि मुलाजम पक्के किते है इन्होंने कहा सीगा जदों भी मेरिया अखां विच अथरू आ जांदे आ फिर उन्होंने की कहा भी ये मैं गल कही सी कि कही नहीं ये तो कहते कही नहीं मैं कहते तो गल तो हुण जदों वीडियो हैगी है वह बोलूगी आपां नहीं बोलते जी। ਤੁਸੀਂ ਕਹਿੰਦੇ ਕੱਚੇ ਕੰਮਾਂ ਦੀ ਗੱਲ ਹੋਈ ਸੀਗੀ ਇਹ ਤਾਂ ਥਾਂ ਥਾਂ ਤੇ ਲਿਖਿਆ ਪਿਆਗਾ ਵੀ 36,000 ਕੱਚੇ ਕੰਮ ਪੱਕੇ ਕਰਤੇ ਕਿ ਕੀ ਉਹਨਾਂ 'ਚ ਪੱਕੇ ਹੋਏ ਨੇ? ਨਹੀਂ ਸਰ ਜੀ ਕੋਈ ਮੁਲਾਜ਼ਮ ਪੱਕਾ ਨਹੀਂ ਕੀਤਾ ਕੋਈ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ ਇਹਨਾਂ ਨੇ ਉਹ ਸਾਰੇ ਗੱਪ ਮਾਰਦੇ ਆ 36,000 ਦੀਆਂ ਇੰਨੀਆਂ ਫਲੈਕਸਾਂ ਲਾਈਆਂ ਉਹੀ ਪੈਸਾ ਸਾਡੇ ਇਹ ਜਿਹੜੇ ਮੁਲਾਜ਼ਮ ਕੰਮ ਕਰਦੇ ਉਹਨਾਂ ਨੂੰ ਦਿੱਤਾ ਹੁੰਦਾ ਉਹਦੇ ਨਾਲ ਬੰਦੇ ਬਹੁਤ ਖੁਸ਼ ਰਹਿੰਦੇ ਇਹਨਾਂ ਨੇ ਤਾਂ ਬਸ ਢੋਂਗ ਮਚਾਇਆ ਝੂਠ ਬੋਲਦੇ ਆ ਥਾਂ ਥਾਂ ਤੇ ਜਾ ਕੇ ਹੁਣ ਅਸੀਂ 5 ਸਾਲ ਭਰੋਸਾ ਕੀਤਾ ਸਰ ਜੀ ਸਾਨੂੰ ਭਰੋਸਾ ਸੀ ਅਸੀਂ ਵੋਟਾਂ ਪਾਈਆਂ ਅਸੀਂ ਜਿਤਾਇਆ ਤੇ ਸਾਨੂੰ ਹੀ ਹੁਣ ਮਤਲਬ ਪਹਿਲੇ ਨੰਬਰ 'ਚ ਤਾਂ ਆਏ ਇਹਨਾਂ ਦੀ ਸਰਕਾਰ ਆਈ ਹੈ ਇਹਨਾਂ ਦੇ ਪਹਿਲਾਂ ਥਰਮਲ ਢਾਇਆ ਜੀ ਫਿਰ ਥਰਮਲ ਤੋਂ ਦੂਜਾ ਤੇ ਜਦੋਂ ਅਸੀਂ ਇਹਨਾਂ ਅੱਗੇ ਕਹਿੰਦੇ ਹਾਂ ਬਈ ਕਿ ਹੁਣ ਚਲੋ ਥਰਮਲ ਢਾ ਤਾਂ ਕੋਈ ਨਹੀਂ ਜਿਹੜੇ ਕੱਚੇ ਮੁਲਾਜ਼ਮ ਆ ਉਹ ਪੱਕੇ ਕਰੋ ਫਿਰ ਅਸੀਂ ਹੱਕ ਮੰਗਣ ਜਾਂਦੇ ਹਾਂ ਉੱਥੇ ਸਾਨੂੰ ਡਾਂਗਾ ਮਾਰਦੇ ਆ ਤੇ ਸਾਡੀ ਕੋਈ ਗੱਲ ਨਹੀਂ ਸੁਣਦੇ ਪੁਲਿਸ ਵਾਲੇ ਵੀ ਨਾ ਰਲ ਜਾਂਦੇ ਆ ਜੀ ਫਿਰ ਕੱਲ ਜੋ ਤੁਸੀਂ ਸਵਾਲ ਜਵਾਬ ਕਰੇ ਫਿਰ ਤੁਹਾਡੇ ਨਾਲ ਕਿਸ ਤਰ੍ਹਾਂ ਦਾ ਵਰਤਾਓ ਕੀਤਾ ਗਿਆ ਉਹਦੇ 'ਚ ਕੋਈ ਧੱਕੇ ਧੁੱਕੇ ਮਾਰੇ ਗਏ ਜਾਂ ਕਿਸ ਤੇ ਉਹ ਪਿਆਰ ਨਾਲ ਹੀ ਤੁਹਾਨੂੰ ਬਾਹਰ ਕੱਢਿਆ ਗਿਆ? ਨਹੀਂ ਨਹੀਂ ਧੱਕੇ ਧੁੱਕੇ ਮਾਰ ਕੇ ਜੀ ਲੈ ਗਏ ਸਾਡੇ ਮੇਰੇ ਜਵਾਕ ਤੋਂ ਮੋਬਾਈਲ ਖੋਲਿਆ ਜੀ ਤੇ ਉਹ ਤੋਂ ਵੀਡੀਓ ਡਿਲੀਟ ਕਰਤੀ ਸੀ ਜੀ ਤੇ ਉਹ ਰੀਸਟੋਰ 'ਚ ਵੀਡੀਓ ਪਈ ਸੀ ਜੀ ਤੇ ਕੁਛ ਆਸੇ ਪਾਸੇ ਵਾਲਿਆਂ ਨੇ ਮੋਬਾਈਲ ਕੀਤੀ ਜੀ।
ਹੁਣ ਜਦੋਂ ਥਰਮਲ ਹੈਗਾ ਜਿਹੜਾ ਇਹ ਇਹਦੀਆਂ ਇੱਟਾਂ ਢਾਈਆਂ ਜਾ ਰਹੀਆਂ ਇੱਟਾਂ ਕਲੀਆਂ ਕਲੀਆਂ ਕੀਤੀਆਂ ਜਾ ਰਹੀਆਂ, ਜਿਹੜੀਆਂ ਚਿਮਣੀਆਂ ਹੋਰ ਸਮਾਨ ਸੀਗਾ ਉਹ ਢਾਇਆ ਜਾ ਰਿਹਾ ਹੈਗਾ, ਬੈਲਡ ਨਾਲ ਕੱਟਿਆ ਜਾ ਰਿਹਾ। ਜਦੋਂ ਆਪਾਂ ਜੇ ਇੱਥੇ ਕੰਮ ਕੀਤਾ ਹੁੰਦਾ ਜੇ ਉਹ ਢਹਿੰਦਾ ਹੈਗਾ ਉਦੋਂ ਦਿਲ ਨੂੰ ਕਿੰਨਾ ਕੁ ਦੁੱਖ ਆਉਂਦਾ ਹੈਗਾ ਤੁਹਾਨੂੰ? ਸਰ ਜੀ ਇੱਕ ਤਾਂ ਹੁਣ ਅਸੀਂ ਇੰਨਾ ਕੰਮ ਇੰਨੀ ਮਿਹਨਤ ਤੁਸੀਂ ਜਾਂਦੇ ਨਹੀਂ, ਅਸੀਂ ਵੇਲ 'ਚ ਘੱਟੋ ਘੱਟ ਦੋ ਦੋ ਤਿੰਨ ਤਿੰਨ ਘੰਟੇ ਵੇਲ 'ਚ ਲਗਾਤਾਰ ਹੀ ਮਤਲਬ ਬਿਨਾਂ ਰੁਕੇ ਹੀ ਬਿਨਾਂ ਪਾਣੀ ਪੀਤੇ ਬਿਨਾਂ ਕੁਛ ਮੈਂ ਚਲਾਇਆ, ਅਤੇ ਸਾਨੂੰ ਪਤਾ ਸੀ ਕਿਵੇਂ ਚਲਾਇਆ, ਸਾਡਾ ਧੂੰਆਂ ਨਿਕਲ ਜਾਂਦਾ ਸੀ। ਅਗਲਾ ਕਹਿੰਦਾ ਇਹ ਕੰਮ ਹੋ ਜਾਵੇ ਫਿਰ ਤੁਸੀਂ ਜਾਇਓ ਘਰੇ। ਹੁਣ ਅਸੀਂ ਤਾਂ ਉਹ ਪਲਾਂਟ ਚਲਾਉਂਦੇ ਰਹੇ ਖੂਨ ਪਸੀਨਾ ਇੱਕ ਕਰਕੇ, ਇਹਨਾਂ ਨੇ ਇੱਕ ਮਿੰਟ 'ਚ ਆ ਕੇ ਕਹਿਤਾ ਕਿ ਬਈ ਚਲੋ ਖਤਮ ਹੈ ਤੁਹਾਡਾ, ਇਹਦੀ ਡੇਟ ਖਤਮ ਹੋ ਗਈ, ਐਕਸਪਾਇਰ ਹੈ, ਨੁਕਸਾਨ ਪਹੁੰਚਾਉਂਦਾ, ਫਿਰ ਇਹਦੀ ਰਿਪੇਅਰ ਕਿਉਂ ਕਰਵਾਈ ਜਦੋਂ ਨੁਕਸਾਨ ਪਹੁੰਚਾਉਂਦਾ? ਰਿਪੇਅਰ ਕਰਾ ਕੇ ਫਿਰ ਇਹਨਾਂ ਨੇ ਬੰਦ ਕਰਾਇਆ ਜੀ। ਅਜੇ ਇਹ ਕਿੰਨੇ ਕੁ ਸਾਲ ਹੋਰ ਚੱਲਣ ਦੇ ਯੋਗ ਸੀਗਾ? ਸਰ ਜੀ ਹੁਣ 5 ਸਾਲ ਬੀਤ ਗਏ ਇਹਨਾਂ ਦੀ ਸਰਕਾਰ ਨੂੰ, 5 ਸਾਲ ਤਾਂ ਚੱਲਣਾ ਹੀ ਚਾਹੀਦਾ ਸੀਗਾ, ਘੱਟੋ ਘੱਟ ਹਜੇ ਤੱਕ ਤਾਂ ਚੱਲਣਾ ਹੀ ਚਾਹੀਦਾ ਸੀਗਾ। ਜੋ ਮਤਲਬ ਹੁਣ ਨੁਕਸਾਨ ਹੋਇਆ, ਚੱਲਦਾ ਤਾਂ ਕੁਛ ਨਾ ਕੁਛ, ਅਗਲਾ ਚੱਲਦਾ ਕੁਛ ਫਾਇਦਾ ਕਰਦਾ ਹੋਊਗਾ ਫਿਰ ਹੀ ਚੱਲਦਾ, ਅਤੇ ਇਹਨਾਂ ਨੇ ਇਹੋ ਜਿਹਾ ਘਾਟਾ ਦਿਖਾ ਕੇ ਇਹਨੂੰ ਬੰਦ ਕਰਤਾ, ਕੋਈ ਹੱਦ ਨਹੀਂ ਸਰ ਜੀ, ਝੂਠ ਮਾਰਦੇ ਰਹਿੰਦੇ ਆ ਬਸ। ਤੁਸੀਂ ਇਹਦੇ 'ਚ ਜਿਹੜੇ ਥਰਮਲ 'ਚ ਸੀਗਾ ਕਿੰਨਾ ਕੁ ਚਿਰ ਕੰਮ ਕੀਤਾ ਸੀ? ਮੈਂ 4 ਸਾਲ ਥਰਮਲ 'ਚ ਕੀਤਾ ਜੀ, ਫਿਰ ਇੱਧਰ ਕਲੋਨੀ 'ਚ ਭੇਜਤਾ ਸੀ ਜੀ ਮੈਨੂੰ। ਮੁਲਾਜ਼ਮ ਤਾਂ ਤੁਸੀਂ ਥਰਮਲ ਦੇ ਹੀ ਸੀਗੇ? ਹਾਂਜੀ ਹਾਂਜੀ ਸਰ ਜੀ, ਮੁਲਾਜ਼ਮ ਤਾਂ ਅੱਜ ਵੀ ਥਰਮਲ ਦੇ ਹੀ ਹੈ। ਜੇ ਹੁਣ ਵੀ ਜਦੋਂ ਪ੍ਰਚਾਰ ਕਰਨ ਆਉਂਦੇ ਆ ਕਿ ਫਿਰ ਹੋਰ ਥਾਂ ਦੀ ਇਹ ਤੁਹਾਡੇ ਵੱਲੋਂ ਵਿਰੋਧ ਕੀਤਾ ਜਾਊਗਾ? ਜੀ ਸਰ ਜੀ, ਸਾਡਾ ਸੰਘਰਸ਼ ਮੋਰਚਾ ਠੇਕਾ ਸੰਘਰਸ਼ ਮੋਰਚਾ ਹੈ ਜੀ, ਉਹਨਾਂ ਦਾ ਉਹਦਾ ਲੀਕਾ ਹੋਇਆ, ਜਿੱਥੇ ਜਾਊਂਗੇ ਵਿਰੋਧ ਕਰਨਾ ਕਰਾਂਗੇ, ਤੁਹਾਡੇ ਤੋਂ ਸਵਾਲ ਪੁੱਛਾਂਗੇ। ਅੱਜ ਮੈਂ ਇਕੱਲੇ ਨੇ ਸਵਾਲ ਪੁੱਛੇ ਆ, ਕੱਲ੍ਹ ਨੂੰ 2 ਹੋਣਗੇ। ਉਹ ਤਾਂ ਮੈਂ ਘਰੇ ਛੁੱਟੀ 'ਤੇ ਸੀ ਅਤੇ ਉਹ ਬਸ ਸੁਣਨ ਚੱਲ ਗਿਆ ਆ ਕੇ, ਮੈਂ ਕਿਹਾ ਕੀ ਗੱਪ ਮਾਰਦੇ ਆ ਸੁਣ ਲਈਏ, ਜੋ ਸੁਣ ਲਿਆ ਪੇਟ ਭਰ ਗਿਆ ਗੱਪਾਂ ਤੋਂ, ਫਿਰ ਗੁੱਸਾ ਨਿਕਲਣਾ ਹੀ ਸੀ। ਉਹ ਗੁੱਸਾ ਅੱਜ ਮੇਰੇ ਇਕੱਲੇ ਤੋਂ ਨਿਕਲਿਆ, ਕੱਲ੍ਹ ਨੂੰ ਹੋਰ ਕਿਤੇ ਜਾਇਓ, ਉੱਥੇ 2 ਮਿਲਾਂਗੇ, ਕਰਾਂਗੇ ਗੱਲ। ਹੁਣ ਜਿਵੇਂ ਤੁਹਾਡਾ ਗੁੱਸਾ ਆਏਗਾ, ਤੁਸੀਂ ਉੱਥੇ ਬੋਲੇ, ਹੁਣ ਕੱਲ੍ਹ ਨੂੰ ਇਹ ਇਹਨਾਂ ਦਾ ਇਹ ਕਹਿਣਾ ਹੋਊਗਾ ਵੀ ਇਹ ਤਾਂ ਫਲਾਨੀ ਪਾਰਟੀ ਵੱਲੋਂ ਭੇਜਿਆ ਗਿਆ ਸੀ, ਇਹ ਤਾਂ ਫਲਾਨੀ ਪਾਰਟੀ ਵੱਲੋਂ, ਇਹ ਤੁਹਾਨੂੰ ਕਿਸੇ ਪਾਰਟੀ ਵੱਲੋਂ ਭੇਜਿਆ ਗਿਆ ਸੀ? ਸਰ ਜੀ ਅਸੀਂ ਕਿਸੇ ਵੀ ਪਾਰਟੀ ਤੋਂ ਮਤਲਬ ਨਾ ਸਾਡਾ ਲੈਣ ਦੇਣ ਹੈ, ਨਾ ਅਸੀਂ ਕਿਸੇ ਪਾਰਟੀ ਨੂੰ ਯੂਜ਼ ਕਰਦੇ ਹਾਂ, ਨਾ ਅਸੀਂ ਵੋਟ ਪਾਈਏ, ਅਸੀਂ ਵੋਟ ਵੀ ਨਹੀਂ ਪਾਉਂਦੇ। ਹੁਣ ਪਹਿਲਾਂ ਅਸੀਂ ਵੋਟਾਂ ਪਾਈਆਂ, ਬਣਾਇਆ, ਛਿੱਤਰ ਖਾਏ, ਭੁੱਖੇ ਮਰੇ 10 ਦਿਨ, 2-2 ਮਹੀਨੇ ਜਾ ਕੇ ਅਸੀਂ ਉੱਥੇ ਮਰਿੰਡੇ ਧਰਨਾ ਲਾਇਆ। ਇਹਨਾਂ ਨੂੰ ਐਂ ਨਹੀਂ ਪਤਾ ਬੰਦੇ ਰਹਿੰਦੇ ਕਿਵੇਂ ਠੰਡ 'ਚ, ਇੱਕ ਦਿਨ ਤੁਸੀਂ ਰਾਤ ਨੂੰ ਰਹਿ ਕੇ ਦਿਖਾਓ ਸਾਨੂੰ, ਅਤੇ ਅਸੀਂ 6-6 ਮਹੀਨੇ 2-2 ਮਹੀਨੇ ਉੱਥੇ ਬੈਠੇ ਰਹੇ, ਗੱਲ ਨਹੀਂ ਸੁਣੀ ਨਾ। ਹੁਣ ਤੁਹਾਡਾ ਮਤਲਬ ਕਿ ਕਿਸੇ ਪਾਰਟੀ ਵੱਲੋਂ ਨਹੀਂ ਭੇਜਿਆ ਗਿਆ, ਤੁਹਾਡੇ ਆਪਦੇ ਵੱਲੋਂ ਇਹ ਸਵਾਲ ਕੀਤੇ ਗਏ? ਹਾਂਜੀ, ਸਾਡੇ ਸੰਘਰਸ਼ ਮੋਰਚਾ ਜੀ, ਉਹਦੇ ਵੱਲੋਂ ਸਵਾਲ ਕੀਤੇ ਗਏ ਆ ਜੀ, ਠੇਕਾ ਸੰਘਰਸ਼ ਮੋਰਚਾ ਜੀ। ਇਹ ਤੁਸੀਂ ਸੁਣ ਚੁੱਕੇ ਹੋਗੇ ਕਿ ਜਦੋਂ ਕਿਸੇ 'ਤੇ ਬੀਤਦੀ ਆ ਤਾਂ ਗੁੱਸਾ ਜਾਇਜ਼ ਹੈਗਾ, ਗੁੱਸਾ ਭੜਕ ਹੀ ਆਉਂਦਾ ਹੈਗਾ, ਕਿਉਂਕਿ ਜਿਹੜੇ ਕੱਚੇ ਕੰਮ ਹੈਗੇ ਇਹਨਾਂ ਨੇ ਦੁੱਖ ਝੱਲੇ ਹੈਗੇ, ਅਤੇ ਹੁਣ ਜਿਹੜੇ ਇਹ ਕੱਚੇ ਦੇ ਕੱਚੇ ਹੈਗੇ, ਇੱਕ ਪਾਸੇ ਤਾਂ ਫਲੈਕਸਾਂ ਲਾਈਆਂ ਜਾ ਰਹੇ ਸੀ ਵੀ 36,000 ਜਿਹੜੇ ਕੱਚੇ ਕੰਮ ਆ ਉਹ ਪੱਕੇ ਕਰ ਦਿੱਤੇ ਆ, ਦੂਜੇ ਪਾਸੇ ਗਵਰਨਰ ਨੇ ਕਿਹਾ ਸੀ ਕਿ ਮੇਰੇ ਕੋਲ ਫਾਈਲ ਆਈ ਸੀ ਅਤੇ ਮੈਂ ਵਾਪਸ ਕਰ ਦਿੱਤੀ ਹੈਗੀ, ਕੋਈ ਕੱਚਾ ਕੰਮ ਪੱਕਾ ਨਹੀਂ ਕੀਤਾ ਗਿਆ ਸੀਗਾ। ਇਸ ਲਈ ਇਹਨਾਂ ਦਾ ਗੁੱਸਾ ਜਾਇਜ਼ ਸੀਗਾ ਅਤੇ ਇਹਨਾਂ ਦੇ ਪ੍ਰੋਗਰਾਮਾਂ 'ਚ ਇਹ ਗੁੱਸੇ ਭੜਕਦੇ ਹੈਗੇ, ਇਸੇ ਕਰਕੇ ਇਸ ਨੌਜਵਾਨ ਦਾ ਵੀ ਗੁੱਸਾ ਭੜਕਿਆ ਅਤੇ ਇਹਨਾਂ ਨੇ ਜਿਹੜੇ ਸਵਾਲ ਜਵਾਬ ਕੀਤੇ, ਪਰ ਵਿੱਤ ਮੰਤਰੀ ਵੱਲੋਂ ਸਵਾਲਾਂ ਦਾ ਕੋਈ ਜਵਾਬ ਨਹੀਂ ਦਿੱਤਾ ਗਿਆ, ਸਿਰਫ ਇਹੀ ਕਿਹਾ ਕਿ ਇਹ ਤਾਂ ਢਾਉਣਾ ਹੀ ਸੀਗਾ, ਕਿਉਂਕਿ ਢਾਉਣ ਦੇ ਯੋਗ ਸੀਗਾ, ਢਾਉਣਾ ਪੈਣਾ ਸੀ, ਸਾਡੀ ਮਜਬੂਰੀ ਸੀਗੀ, ਇਸ ਕਰਕੇ ਇਸ ਨੂੰ ਬੰਦ ਕੀਤਾ ਅਤੇ ਢਾਇਆ ਜਾਵੇਗਾ। ਬਠਿੰਡਾ ਤੋਂ ਅਜੀਤ ਟੀਵੀ ਲਈ ਨਾਇਬ ਸਿੰਘ ਸਿੱਧੂ ਦੀ ਰਿਪੋਰਟ। ਉਹ ਕੀ ਸਵੇਰ ਦੇ ਖੇਡੀ ਜਾਂਦੇ ਹੋ ਤੁਸੀਂ, ਉਹ ਬਸ ਕਰੋ, ਪੜ੍ਹ ਵੀ ਲਓ ਹੁਣ। ਰੋਜ਼ਗਾਰ ਮਿਲੂਗਾ, ਦਿੱਤੀਆਂ ਘਰ ਘਰ ਨੌਕਰੀਆਂ, ਮੇਰਾ ਵੀਰਾ ਹੁਣ ਵੀ ਧੱਕੇ ਖਾਂਦਾ, ਨਾਲੇ ਨਸ਼ੇ ਕਰਦਾ, ਨਸ਼ਾ ਖਤਮ ਕਰਨ ਦੀ ਵੀ ਤਾਂ ਸੌਂਹ ਖਾਧੀ ਸੀ ਇਹਨਾਂ ਨੇ, ਕਿਸਾਨਾਂ ਦੇ ਕਰਜ਼ੇ ਮਾਫ ਕਰਨ ਦੀ ਸੌਂਹ, ਹੋ ਗਏ ਸਭ ਦੇ ਸਾਰੇ ਕਰਜ਼ੇ ਮਾਫ, ਬਾਪੂ ਦੇ ਤਾਂ ਖੇਤ ਵੀ ਬੈਂਕ ਵਾਲੇ ਲੈ ਗਏ, ਇਸ ਕਾਂਗਰਸ ਸਰਕਾਰ ਤੋਂ ਕਿਉਂ ਨਹੀਂ ਜਵਾਬ ਮੰਗਦੇ?